ਵਾਹਿਗੁਰੂ ਜੀਓ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਣੀ ਸੈਭੰ ਗੁਰ ਪ੍ਰਸਾਦ ਤੂੰ ਸਮਰੱਥ ਵੱਡਾ ਮੇਰੀ ਮਤ ਥੋਰੀ ਰਾਮ ਪਾਲੇ ਅਕਿਰਤ ਖਣਾ ਪੂਰਨ ਦ੍ਰਿਸ਼ਟਮ ਤੇਰੀ ਰਾਮ ਅਗਾਧ ਬੋਧ ਅਪਾਰ ਕਰਤੇ ਮੋਹਿ ਨੀਚ ਕਛੂ ਨਾ ਜਾਣਾ ਰਤਨ ਤਿਆਗ ਸੰਗ੍ਰਹਿਣ ਕੌੜੀ ਪਸ਼ੂ ਨੀਚ ਆਣਾ ਤਿਆਗ ਚਲਤੀ ਮਹਾ ਚੰਚਲ ਦੋਖ ਕਰ ਕਰ ਜੋਰੀ ਨਾਨਕ ਸ਼ਰਨ ਸਮਰੱਥ ਸੁਆਮੀ ਪੈਜ ਰਾਖੋ ਮੋਰੀ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਪਰਾਧੀ ਧਰਿਆ ਰੇ ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਵਾਸ ਨਾ ਭਰਿਆ ਰੇ ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਵਾਸ ਨਾ ਭਰਿਆ ਰੇ ਵਾਹਿਗੁਰੂ ਗੌੜੀ ਮਹਿਲਾ ਪੰਜਵਾ ਬਿਨ ਸਿਮਰਨ ਜੈਸੇ ਸਰਪ ਆਰ ਜਾਰੀ ਤਿਉਂ ਜੀਵੈ ਸਾਕਤ ਨਾਮ ਵਿਸਾਰੀ ਏਕ ਨਿਮਖ ਜੋ ਸਿਮਰਨ ਮੈਂ ਜੀਆ ਕੋਟ ਦਿਨਸ ਲਾਖ ਸਦਾ ਥਿਰ ਥੀਆ ਏਕ ਨਿਮਖ ਜੋ ਸਿਮਰਨ ਮੈਂ ਜੀਆ ਕੋਟ ਦਿਨਸ ਲਾਖ ਸਦਾ ਥਿਰ ਥੀਆ ਰਹਾਉ ਬਿਨ ਸਿਮਰਨ ਤ੍ਰਿਗ ਕਰਮ ਕਰਾਸ ਕਾਗ ਬਤਨ ਬਿਸ਼ਟਾ ਮੈਂ ਵਾਸ ਬਿਨ ਸਿਮਰਨ ਭਏ ਕੂਕਰ ਕਾਮ ਸਾਕਤ ਬੇਸ਼ਵਾ ਪੂਤ ਨਿਨਾਮ ਬਿਨ ਸਿਮਰਨ ਜੈਸੇ ਸਿੰਘ ਛਤਾਰਾ ਬੋਲੈ ਕੂਰ ਸਾਕਤ ਮੁਖ ਕਾਰਾ ਬਿਨ ਸਿਮਰਨ ਗਰਦਬ ਕੀ ਨਿਆਈ ਸਾਕਤ ਥਾਨ ਪ੍ਰਿਸ਼ਟ ਫਿਰਾਹੀ ਬਿਨ ਸਿਮਰਨ ਕੂਕਰ ਹਰਕਾਇਆ ਸਾਕਤ ਲੋਭੀ ਬੰਦ ਨਾ ਪਾਇਆ ਬਿਨ ਸਿਮਰਨ ਹੈ ਆਤਮ ਕਾਤੀ ਸਾਕਤ ਨੀਚ ਤਿਸ ਕੁਲ ਨਹੀਂ ਜਾਤੀ ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ ਕਹੋ ਨਾਨਕ ਗੁਰ ਜਗਤ ਤਰਾਇਆ ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ ਕਹੋ ਨਾਨਕ ਗੁਰ ਜਗਤ ਤਰਾਇਆ ਪਰਮ ਸਤਿਕਾਰਯੋਗ ਆਪਣੇ ਘਰਾਂ ਵਿੱਚ ਬੈਠ ਕੇ ਜੇ ਕੇ ਚੈਨਲ 'ਤੇ ਇੱਕ ਬਾਣੀ ਮਾਧਿਅਮ ਰਾਹੀਂ ਗੁਰੂ ਕੀ ਬਾਣੀ ਕੀਰਤਨ ਰਾਹੀਂ ਸ਼ਬਦ ਵਿਚਾਰ ਰਾਹੀਂ ਸਰਵਣ ਕਰਨ ਵਾਲੀ ਗੁਰੂ ਕੀ ਸੰਗਤ
दास वालों अति अदब प्रेम सहित अर्ज फतेह प्रवान करो जी। वाहेगुरु जी का खालसा, वाहेगुरु जी की फतेह। पावन बचन जो आप जी ने दास पासों पाठ राही सरवण किए हैं, पंचम गुरदेव शहीदां दे सरताज सतगुरु साहिब श्री गुरु अर्जन देव जी महाराज जी के पावन बोल हैं, जो कि राग गौड़ी अंदर अष्टपदी के रूप ही सतगुरु पातशाह जी ने गुरु ग्रंथ साहब महाराज जी के पावन अंग 238 उपर अंकित किए हैं। इस सारी ही अष्टपदी का जो सार अंश है, मुख विचार है, केंद्रीय भाव रहाव के बंध अंदर होया करता है। इसलिए जो दूसरा बंद है, रहाव वाला बंद है, उस अंदर जो गुरुदेव ने जो मुख विचार सानू बख्शिश किया है, आओ सब तो पहला उसकी विचार सरवण करके फिर बाकी जो अष्टपदी के बाकी अंग हैं उन्होंने विचार दास आप जी नाल सांझी करन दा यतन करेगा। तो रहाव दे बंधन नाल सतगुरु फरमान करदे हन, एक निमख जो सिमरन में जिया, कोट दिन सलाख सदा थिर थिया रहाव। हे भाई, जेड़ा एक अख चमकन जितना समा भी परमात्मा दे सिमरन विच गुजारिया जाए, ओ मानो लखा करोड़ा दिन जीव लिया, क्योंकि सिमरन दी बरकत नाल मनुखता आत्मक जीवन सदा लई अडोल स्थिर हो जाता है। इस सतगुरु पातशाह जी ने इस रहाव दे बंध अंदर मुख विचार सानू बख्शिश कीती है। अब सतसंगत जी, जिथे सिमरन दी इतनी विशेषता सतगुरु दृढ़ करवाते हैं, असी गुरबाणी दी रोशनी विच विचारण दा यतन करिए कि सिमरन तो भाव की है। सौखे शब्दां अंदर सिमरन तो भाव है याद, जिवें बच्चा माँ तो विछड़ा है, माँ बच्चे की याद करती है, बच्चा माँ नूं याद करता है, माँ नूं एक दूजे का सिमरन कर रहे हैं। इस तरह असी जो संसारी जीव आत्मावां हाँ, उस परम आत्मा परमेश्वर तो जो विछड़े हुए हैं, जो उसकी याद नाल जुड़े रहते हैं, जो उस परमेश्वर नूं अपने हाजर नाजर अंग संग समझते हैं, उस परमेश्वर की पै पावन विच रहते हैं, उस परमेश्वर के पाने विच तुरते हैं, उसकी रजा भी तुरते हैं। जैसा मालक ने जो बख्शिश की है मनुखा जीवन की विवेक बुद्धि बख्शिश की है, विवेक बुद्धि नूं वरत के अपने जीवन विच चंगे गुणा दा उसारू गुणा की जो जीवन अंदर प्राप्ति करते हैं, अते सहजे सहजे अपने जीवन विच जो अवगुण हैं उन्हां नूं ओ अपने जीवन विच कढ़दे जांदे हैं, ओ मानो परमात्मा दे सिमरन नाल जुड़े हैं। सिमरन तो भाव है जुड़े हुए, अते टुटे हुए जो हिरदे हैं, जिन्हां दे जीवन का लक्ष्य केवल यही है खाना पीना हसना सोना, विसर गया है मरना, खसम विसार खुआरी कीनी त्रिक जीवन नहीं रहना। ऐसे जीवन वास्ते सतगुरु पातशाह जी ने साकत शब्द राही वर्णन किया है। तो गुरुदेव इस सिमरन की जो जो अलौकिक कला है उसका एक दृष्टांत दे के धन गुरु नानक साहब सच्चे पातशाह सानू बख्शिश करते हैं। ईंधन अधिक सकेलिया पाई पाई, बहुत सारा ईंधन इकट्ठा कर लिया जाए, पाए रंचक पाए, अते एक चिंगारी अग दी जेकर उस नाल छुआ दी जाए तो फिर होंदा की है, खिन पल नाम रिदै वसै पाई नानक मिलन सवाए। जिवें वह सारे लक्कड़ का ढेर वह सारा ईंधन बल के राख हो जाता है एक चिंगारी मात्र छुआन राही। इस तरह जेकर परमेश्वर की याद खिन पल समय वास्ते भी अख चमकन जितने समय वास्ते भी किसी मनुख मात्र का जो हिरदा है मन है वह परमेश्वर के चरणा कमलों नाल सचमुच जुड़ जाए तो उसनू एक अडोल आत्मक अवस्था स्थिर आत्मक अवस्था उसनू प्राप्त हो जाती है। आते उसके जीवन के जन्मा जन्मांतरा के कमाए हुए जो पाप कर्म हैं वो एवें सड़के सुआह हो जाते हैं, जिमें कि बहुत व्डे वह ईंधन का जो ढेर है वह अग छुआन राही वह सड़के सुआह हो जाता है। सतगुरु इसलिए प्रेरणा बख्शिश करते हैं, सिमर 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 सुख पाया चरण कमल रख मन माहे। जो परमेश्वर के चरणा कमलों नूं अपने हिरदे विच रखते हैं, जो हमेशा उस परमेश्वर के चरणा कमलों नाल जुड़ के उसकी याद नाल जुड़े रहते हैं वो आत्मक सुख की प्राप्ति करते हैं, ताकि शरण परयो नानक दास जानते ऊपर कोई ना को नहीं। सतगुरु फरमान करते हैं कि
ਐਸੇ ਗੁਰਮੁਖਾਂ ਜੋ ਪਰਮੇਸ਼ਰ ਦੀ ਸਿਮਰਨ ਨਾਲ ਜੁੜਨ ਵਾਲੀਆਂ ਰੂਹਾਂ ਹਨ, ਜਿਸ ਤੋਂ ਉੱਪਰ, ਜਿਸ ਤੋਂ ਵੱਡਾ ਸੰਸਾਰ ਅੰਦਰ ਕੋਈ ਦੂਸਰੀ ਸ਼ਕਤੀ ਨਹੀਂ ਹੈ, ਉਸ ਪਰਮਾਤਮਾ ਦੇ ਤੁਲ ਉਸ ਬਰਾਬਰ ਦਾ ਇਸ ਸਾਰੀ ਕਾਇਨਾਤ ਅੰਦਰ ਦੂਸਰੀ ਕੋਈ ਤਾਕਤ ਨਹੀਂ ਹੈ, ਉਸ ਪਰਮਾਤਮਾ ਦੀ ਜੋ ਸ਼ਰਨ ਪੈਂਦੇ ਹਨ, ਤਾਂ ਕਿ ਸ਼ਰਨ ਪਰਿਓ ਨਾਨਕ ਦਾਸ, ਮੈਂ ਦਾਸ ਨਾਨਕ ਐਸੇ ਮਨੁੱਖ ਦੀ ਸ਼ਰਨ ਪੈਂਦਾ ਹਾਂ ਜੋ ਉਸ ਪਰਮੇਸ਼ਰ ਦੀ ਸ਼ਰਨ ਪਏ ਹਨ, ਜੋ ਉਸ ਮਾਲਕ ਦਾ ਸਿਮਰਨ ਨਾਲ ਜੁੜੇ ਰਹਿੰਦੇ ਹਨ, ਜਿਸ ਦੇ ਬਰਾਬਰ, ਜਿਸ ਦਾ ਸਾਣੀ ਇਸ ਸਾਰੀ ਕਾਇਨਾਤ ਅੰਦਰ ਹੋਰ ਦੂਸਰਾ ਕੋਈ ਨਹੀਂ ਹੈ। ਤਾਂ ਐਸਾ ਹੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪਾਵਨ ਬਚਨ ਕਰਦੇ ਹਨ ਕਿ ਭਾਈ, ਇਹ ਸਿਮਰਨ ਇੱਕ ਐਸੀ ਅਲੌਕਿਕ ਦਾਤ ਹੈ, ਜਾਂ ਕਹਿ ਸਿਮਰਨ ਸਭ ਕੁਛ ਪਾਈ ਹੈ, ਬਿਰਥੀ ਕਾਲ ਨਾ ਜਾਏ। ਜੀਵਨ ਅੰਦਰ ਅਸੀਂ ਕਈ ਵਾਰਾਂ ਬੜੀ ਮਿਹਨਤ ਕਰਦੇ ਹਾਂ, ਲੇਕਿਨ ਮਿਹਨਤ ਦੇ ਬਾਵਜੂਦ ਸਾਨੂੰ ਫਲ ਪ੍ਰਾਪਤੀ ਨਹੀਂ ਹੁੰਦੀ, ਸਾਨੂੰ ਬੜਾ ਖੇਤ ਪ੍ਰਾਪਤ ਹੁੰਦਾ ਹੈ, ਸਾਨੂੰ ਜੀਵਨ ਅੰਦਰ ਬੜਾ ਦੁੱਖ ਦਾ ਪ੍ਰਗਟਾਵਾ ਕਰਨਾ ਪੈਂਦਾ ਹੈ। ਲੇਕਿਨ ਗੁਰਦੇਵ ਬਚਨ ਕਰਦੇ ਹਨ, ਜਾ ਕੇ ਸਿਮਰਨ ਸਭ ਕੁਛ ਪਾਈ ਹੈ, ਬਿਰਥੀ ਕਾਲ ਨਾ ਜਾਈ, ਤਿਸ ਪ੍ਰਭ ਤਿਆਗ ਅਵਰ ਕਤ ਰਾਚੋ ਜੋ ਸਭ ਮੇ ਰਿਹਾ ਸਮਾਈ। ਐਸਾ ਪ੍ਰਭੂ ਪਰਮੇਸ਼ਰ ਜੋ ਸਾਰੇ ਜ਼ਰੇ ਜ਼ਰੇ ਵੀ ਸਮਾਇਆ ਹੋਇਆ, ਹੇ ਭਾਈ ਸੰਸਾਰੀ ਲੋਕੋ, ਐਸੇ ਪਰਮੇਸ਼ਰ ਦੀ ਯਾਦ ਤੋਂ ਟੁੱਟ ਕੇ, ਐਸੇ ਸੱਚੇ ਪ੍ਰੀਤਮ ਦੀ ਯਾਦ ਤੋਂ ਟੁੱਟ ਕੇ, ਹੋਰ ਤੁਸੀਂ ਸੰਸਾਰਕ ਝਮੇਲਿਆਂ ਵਿੱਚ ਉਲਝ ਕੇ ਕਿਉਂ ਉਸ ਪਰਮੇਸ਼ਰ ਨੂੰ ਤੁਸੀਂ ਵਿਸਾਰ ਰਹੇ ਹੋ? ਗੁਰੂ ਨਾਨਕ ਪਾਤਸ਼ਾਹ ਪਾਵਨ ਬਚਨ ਕਰਦੇ ਹਨ, ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਪਰਮੇਸ਼ਰ ਦੀ ਭਗਤ ਬੰਦਗੀ ਤੋਂ ਬਿਨਾਂ, ਪ੍ਰੇਮਾ ਭਗਤੀ ਤੋਂ ਬਿਨਾਂ, ਉਸਦੀ ਯਾਦ ਤੋਂ ਬਿਨਾਂ, ਸੰਸਾਰ ਦੇ ਵਿਕਾਰਾਂ ਤੋਂ ਅਤੇ ਆਵਾਗਮਨ ਦੇ ਸੰਕਟ ਤੋਂ ਕੋਈ ਆਜ਼ਾਦੀ, ਛੁਟਕਾਰਾ ਕਿਸੇ ਵੀ ਮਨੁੱਖ ਨੂੰ ਪ੍ਰਾਪਤ ਨਹੀਂ ਹੋ ਸਕਦਾ। ਇਹ ਸਤਿਗੁਰੂ ਪਾਤਸ਼ਾਹ ਜੀ ਨੇ ਸਿਮਰਨ ਦੀ ਵਿਸ਼ੇਸ਼ਤਾ ਸਾਨੂੰ ਦ੍ਰਿੜ ਕਰਵਾਈ ਹੈ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਪਾਵਨ ਬਚਨ ਕਰਦੇ ਹਨ, ਸੋ ਐਸਾ ਹਰਨਾਮ ਤਿਆਈਐ ਮਨ ਮੇਰੇ, ਆਪਣੇ ਮਨ ਨੂੰ ਸੰਬੰਧਨ ਕਰਕੇ ਉਪਦੇਸ਼ ਸਾਨੂੰ ਕਰਦੇ ਹਨ, ਹੇ ਭਾਈ ਗੁਰਮੁਖੋ, ਐਸੇ ਪ੍ਰਭੂ ਪਰਮੇਸ਼ਰ ਦੇ ਨਾਮ ਦਾ ਧਿਆਨ ਹਮੇਸ਼ਾ ਰਹਿਣਾ ਚਾਹੀਦਾ ਹੈ, ਉਸਦੀ ਯਾਦ ਹਮੇਸ਼ਾ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਣੀ ਚਾਹੀਦੀ ਹੈ, ਜੋ ਸਭ ਨਾਲ ਉੱਪਰ ਕਰੇ ਹੁਕਮ ਚਲਾਏ, ਜੋ ਸਾਰੀ ਕਾਇਨਾਤ ਉੱਪਰ ਕੰਟਰੋਲ ਕਰਨ ਵਾਲਾ ਮਾਲਕ ਹੈ। ਸੋ ਐਸਾ ਹਰ ਨਾਮ ਜਪਿਆ ਮਨ ਮੇਰੇ, ਜੋ ਅੰਤੀ ਅਵਸਰ ਲੈ ਛਡਾਏ। ਐਸੇ ਪਰਮੇਸ਼ਰ ਦੇ ਸਿਮਰਨ ਨਾਲ, ਉਸਦੇ ਧਿਆਨ ਨਾਲ ਜੁੜੇ ਰਹਿਣਾ ਚਾਹੀਦਾ ਹੈ, ਜੋ ਅੰਤ ਸਮੇਂ ਵੀ ਸੰਸਾਰ ਦੇ ਵਿਕਾਰਾਂ ਤੋਂ, ਸੰਸਾਰਕ ਝਮੇਲਿਆਂ ਤੋਂ ਅਤੇ ਆਵਾਗਮਨ ਤੋਂ ਵੀ, ਇਸ ਮਨੁੱਖਾ ਜੀਵਨ ਜੋ ਜਨਮਾਂ ਜਨਮਾਤਾਂ ਦੀ ਇਹ ਜਨਮ ਮਰਨ ਦਾ ਇਹ ਅਥਾਹ ਸਿਲਸਿਲਾ ਹੈ, ਇਸ ਦੀ ਲਾਸਟ ਜੋ ਪੌੜੀ ਹੈ, ਅੰਤੀ ਅਵਸਰ ਲੈ ਛਡਾਏ, ਜੋ ਮਾਲਕ ਰਹਿਮਤ ਬਖਸ਼ਿਸ਼ ਕਰਕੇ ਇਸ ਮਨੁੱਖਾ ਜਨਮ ਤੋਂ ਬਾਅਦ ਆਪਣੇ ਚਰਨਾਂ ਕਮਲਾਂ ਵਿੱਚ ਜੀਵ ਆਤਮਾ ਨੂੰ ਸਮਾ ਦਿੰਦਾ ਹੈ। ਸੋ ਐਸਾ ਨਾਮ ਜਪਿਆ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਸੰਸਾਰ ਅੰਦਰ ਤ੍ਰਿਸ਼ਨਾ ਬਿਰਲੇ ਕੀ ਹੀ ਬੂਝੀ ਹੈ। ਸੰਸਾਰਾਂ ਬਹੁਤ ਹੀ ਐਸੇ ਮਨੁੱਖ ਹੁੰਦੇ ਹਨ, ਘੱਟ ਮਨੁੱਖ ਹੁੰਦੇ ਹਨ, ਜਿਨ੍ਹਾਂ ਦੀ ਤ੍ਰਿਸ਼ਨਾ ਵਾਲੀ ਬਿਰਤੀ ਤੋਂ ਉਹਨਾਂ ਨੂੰ ਮੁਕਤੀ ਮਿਲਦੀ ਹੈ। ਆਮ ਸਧਾਰਨ ਜੋ ਅਸੀਂ ਸੰਸਾਰੀ ਵਿਅਕਤੀ ਹਾਂ, ਕੋਟ ਜੋਰੇ ਲਾਹ ਕਰੋਰੇ, ਮਾਨਾ ਹੋਰੇ ਪਰਹ ਪਰਹ ਕੋਲੋ ਜੀ ਹੈ, ਇਹ ਐਸਾ ਮਨ ਬੇਲਗਾਮ ਹੈ ਤ੍ਰਿਸ਼ਨਾਲੂ ਬਿਰਤੀ ਵਾਲਾ ਮਨ, ਕਿ ਲੱਖਾਂ ਕਰੋੜਾਂ ਇਕੱਠੇ ਕਰਕੇ ਵੀ ਇਹ ਤ੍ਰਿਸ਼ਨਾਲੀ ਬਿਰਤੀ ਇਹ ਤੂੰ ਮੁਕਤੀ ਪ੍ਰਾਪਤ ਨਹੀਂ ਕਰਦਾ। ਕੇਵਲ ਪਰਮੇਸ਼ਰ ਦੀ ਯਾਦ ਹੈ, ਸਿਮਰਨ ਹੈ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਮਨ ਦੀਆਂ ਸਾਰੀਆਂ ਭੁੱਖਾਂ, ਮਨ ਦੀ ਸਾਰੀ ਤ੍ਰਿਸ਼ਨਾ ਦੀ ਅੱਗ ਮਿਟਾਉਣ ਵਾਲਾ ਪਰਮੇਸ਼ਰ ਦਾ ਸਿਮਰਨ ਹੈ। ਸੋ ਗੁਰਮੁਖ ਨਾਮ ਜਪਿਆ ਮਨ ਵੱਢ ਭਾਗੀ, ਐਸਾ ਵੱਡੇ ਭਾਗਾਂ ਵਾਲੇ ਗੁਰਮੁਖਾਂ ਨੇ, ਜਿਨ੍ਹਾਂ ਨੇ ਉਸ ਪਰਮਾਤਮਾ ਦੇ ਐਸੇ ਕਲਾ ਵਾਲੇ ਨਾਮ ਦਾ ਸਿਮਰਨ ਕੀਤਾ, ਤਿੰਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਉਹਨਾਂ ਦੇ ਵਿਰੋਧਤਾ ਕਰਨ ਵਾਲੇ, ਉਹਨਾਂ ਦੇ ਨਿੰਦਕ ਅਤੇ ਇਹ ਜੋ ਦੁਸ਼ਟ ਹਨ ਸਾਡੇ ਮਨ ਅੰਦਰ ਵਸਣ ਵਾਲੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਉਹ ਉਹਨਾਂ ਦੇ ਅੱਗੇ ਆ ਕੇ ਨਿਵਾ ਦਿੰਦਾ ਹੈ ਉਹ ਮਾਲਕ। ਉਹ ਸਿਮਰਨ ਦੀ ਬਰਕਤ ਰਾਹੀਂ ਇਹ ਸਾਰੇ ਹੀ ਔਗੁਣ ਹਨ ਜੋ ਮਨ ਦੇ ਜਜ਼ਬੇ ਹਨ, ਇਹ ਜਿੰਨੇ ਮਨ ਦੇ ਦੁਸ਼ਮਣ ਹਨ, ਵੈਰੀ ਹਨ, ਇਹ ਸਿਮਰਨ ਅਭਿਆਸ ਕਰਨ ਵਾਲੇ ਮਨੁੱਖ ਦੇ ਉਹ ਚਰਨਾਂ ਵਿੱਚ ਆ ਕੇ ਉਹ ਸਮਰਪਿਤ ਹੋ ਜਾਂਦੇ ਹਨ। ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭ ਆਵੇ ਨਾਵੇ ਅੱਗੇ ਆਨ ਨਿਵਾਏ। ਸਤਿਗੁਰ ਫੁਰਮਾਨ ਕਰਦੇ ਹਨ, ਹੇ ਭਾਈ, ਐਸੇ ਪ੍ਰਭੂ ਪਰਮੇਸ਼ਰ ਦੇ ਨਾਮ ਨਾਲ ਹਮੇਸ਼ਾ ਜੁੜੇ ਰਿਹਾ ਕਰੋ, ਉਸਦੀ ਯਾਦ ਤੋਂ ਨਾ ਟੁੱਟੋ। ਜਿਸ ਜੋ ਨਾਮ ਦਾ ਸਿਮਰਨ ਕਰਨ ਵਾਲਾ ਹੈ, ਉਸਦੇ ਅੱਗੇ ਸਾਰੇ ਝੁੱਕ ਜਾਂਦੇ ਹਨ। ਇਸ ਸਿਮਰਨ ਦੀ ਵਿਸ਼ੇਸ਼ਤਾ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਰਾਹੀਂ ਸਾਨੂੰ ਦ੍ਰਿੜ ਕਰਵਾਈ ਹੈ। ਤੋ ਆਓ, ਇਸੇ ਮੁੱਖ ਵਿਚਾਰ ਦਾ ਜੋ ਵਿਸ਼ਾ ਹੈ, ਇਸ ਨੂੰ ਗੁਰੂ ਪਾਤਸ਼ਾਹ ਜੀ ਨੇ ਅਸ਼ਟਪਦੀ ਦੇ ਬਾਕੀ ਬੰਦਾਂ ਅੰਦਰ ਜਿਵੇਂ
ਉਹ ਵਰਣਨ ਕੀਤਾ ਹੈ। ਸਮੇਂ ਸੀਮਤ ਸਮੇਂ ਅੰਦਰ ਰਹਿ ਕੇ ਉਹਨਾਂ ਬਚਨਾਂ ਦੀ ਅਸੀਂ ਵਿਚਾਰ ਕਰੀਏ। ਪ੍ਰਥਮ ਬਚਨ ਅੰਦਰ ਸਤਿਗੁਰੂ ਫਰਮਾਨ ਕਰਦੇ ਹਨ, ਬਿਨ ਸਿਮਰਨ ਜੈਸੇ ਸਰਪਾਰ ਜਾਰੇ, ਤਿਉਂ ਜੀਵੈ ਸਾਕਤ ਨਾਮ ਵਿਸਾਰੇ। ਉਹ ਸਾਕਤ ਇਨਸਾਨ ਜੋ ਪਰਮੇਸ਼ਰ ਦੀ ਯਾਦ ਤੋਂ ਖੁੰਝੇ ਹਨ, ਜੋ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਤੋਂ ਟੁੱਟੇ ਹਨ, ਐਸੇ ਟੁੱਟੇ ਹੋਏ ਜੋ ਮਨੁੱਖ ਹਨ, ਉਹ ਸਿਮਰਨ ਤੋਂ ਸਾਰਾ ਜੀਵਨ ਜੋ ਵਾਂਝੇ ਰਹਿ ਜਾਂਦੇ ਹਨ, ਉਹਨਾਂ ਦਾ ਜੋ ਜੀਵਨ ਹੈ। ਸਤਿਗੁਰੂ ਬੜੀ ਕਮਾਲ ਦੀ ਮਿਸਾਲ ਦੇ ਕੇ ਕਿ ਜਿਵੇਂ ਕਹਿੰਦੇ ਹਨ ਕਿ ਸਭ ਦੀ ਬਹੁਤ ਲੰਬੀ ਆਯੂ ਹੁੰਦੀ ਹੈ, ਬਿਨ ਸਿਮਰਨ ਜੈਸੇ ਸਰ ਪਾਰ ਜਾਰੀ, ਐਸੇ ਟੁੱਟੇ ਹੋਏ ਮਨੁੱਖ ਦਾ ਜੋ ਜੀਵਨ ਹੈ, ਜਿਤਨਾ ਮਰਜ਼ੀ ਲੰਬਾ ਜੀਵਨ ਉਹ ਭੋਗ ਲਏ, ਜਿਤਨਾ ਮਰਜ਼ੀ ਰੰਗਰਲੀਆਂ ਮਾਣ ਲਏ, ਉਸ ਦਾ ਸਾਰਾ ਜੀਵਨ ਇੱਕ ਸੱਪ ਦੀ ਨਿਆਈ ਹੈ। ਜਿਵੇਂ ਸੱਪ ਦਾ ਐਸਾ ਸੁਭਾਅ ਹੈ, ਉਹ ਮੌਕਾ ਮਿਲਣ 'ਤੇ ਉਹ ਹਮੇਸ਼ਾ ਡੰਗ ਮਾਰਦਾ ਹੈ। ਇਸੇ ਤਰ੍ਹਾਂ ਜੋ ਸਿਮਰਨ ਤੋਂ ਟੁੱਟੇ ਹੋਏ ਮਨੁੱਖ ਹਨ, ਉਹ ਮੌਕਾ ਮਿਲਣ 'ਤੇ ਆਪਣੇ ਵੀ ਡੱਸ ਜਾਂਦੇ ਹਨ। ਉਹ ਕਿਸੇ ਦਾ ਲਿਹਾਜ਼ ਨਹੀਂ ਕਰਦੇ, ਉਹ ਕਿਸੇ ਨਾਲ ਉਹ ਮੁਹੱਬਤ ਪਿਆਰ ਨਹੀਂ ਕਰਦੇ, ਉਹ ਆਪਣਿਆਂ ਨਾਲ ਵੀ ਆਪਣੀ ਗਰਜ਼ ਦੀ ਕਰਕੇ ਉਹਨਾਂ ਦਾ ਵੀ ਉਹਨਾਂ ਨੂੰ ਵੀ ਐਵੇਂ ਡੰਗ ਜਾਂਦੇ ਹਨ, ਡੱਸ ਜਾਂਦੇ ਹਨ, ਨੁਕਸਾਨ ਕਰ ਦਿੰਦੇ ਹਨ। ਜਿਵੇਂ ਕਿ ਸੱਪ ਜੇ ਸੱਪੇ ਦੁੱਧ ਪਿਲਾਈਆ, ਮੁੱਖ ਵੀਹੋਂ ਸੁੱਟੈ, ਉਸਨੂੰ ਦੁੱਧ ਹੀ ਪਿਲਾਇਆ ਜਾਏ ਲੇਕਿਨ ਜ਼ਬਾਨ 'ਚੋਂ ਮੂੰਹ 'ਚੋਂ ਜ਼ਹਿਰ ਹੀ ਨਿਕਲਦਾ ਹੈ। ਇਸ ਲਈ ਸਤਿਗੁਰੂ ਫਰਮਾਨ ਕਰਦੇ ਹਨ ਕਿ ਭਾਈ ਇਹ ਪਰਮਾਤਮਾ ਦੇ ਸਿਮਰਨ ਤੋਂ ਵਾਂਝੇ ਰਹਿਣ ਵਾਲੇ ਮਨੁੱਖ ਦਾ ਜੋ ਜੀਵਨ ਹੈ, ਉਹ ਜ਼ਹਿਰੀਲਾ ਜੀਵਨ ਬਣ ਜਾਂਦਾ ਹੈ। ਉਹ ਕਿਸੇ ਦੇ ਕੰਮ ਆਉਣ ਵਾਲਾ ਜੀਵਨ ਨਹੀਂ, ਕਿਸੇ ਦਾ ਨੁਕਸਾਨ ਕਰਨ ਵਾਲਾ ਜੀਵਨ ਬਣ ਜਾਂਦਾ ਹੈ। ਏਕ ਨਿਮਕ ਜੋ ਸਿਮਰਨ ਵਿੱਚ ਜੀਆ, ਕੋਟ ਦਿਨ ਸਲਾਖ ਸਦਾ ਥਿਰ ਥੀਆ ਰਹਾਉ। ਅਗਲੇ ਬੰਦ ਅੰਦਰ ਸਤਿਗੁਰੂ ਫਰਮਾਨ ਕਰਦੇ ਹਨ, ਬਿਨ ਸਿਮਰਨ ਤ੍ਰਿਗ ਕਰਮ ਕਰਾਸ, ਕਾਗ ਵਤਨ ਬਿਸ਼ਟਾ ਮੈਂ ਵਾਸ। ਪਰਮੇਸ਼ਰ ਤੋਂ ਖੁੰਝੇ ਹੋਏ ਜੋ ਸੰਸਾਰੀ ਬਿਰਤੀ ਵਾਲੇ ਮਨੁੱਖ ਹਨ, ਉਹਨਾਂ ਦੇ ਜੀਵਨ ਦੇ ਸਾਰੇ ਕੀਤੇ ਹੋਏ ਕਰਮ ਹਨ, ਉਹ ਗੰਦੀ ਕਰਮ ਬਣ ਕੇ ਰਹਿ ਜਾਂਦੇ ਹਨ। ਕਿਉਂਕਿ ਜਿਵੇਂ ਇੱਕ ਕਾਂ ਹੈ, ਕਾਗ ਜਿਸ ਨੂੰ ਕਿਹਾ ਜਾਂਦਾ ਹੈ, ਉਸਦੀ ਹਮੇਸ਼ਾ ਬਿਰਤੀ ਐਸੀ ਹੈ ਕਿ ਉਹ ਗੰਦਗੀ ਵਿੱਚ ਮੂੰਹ ਮਾਰਦਾ ਹੈ। ਉਸ ਕਾਗ ਦੀ ਚੁੰਝ ਦੀ ਉਹ ਜੋ ਹਮੇਸ਼ਾ ਗੰਦਗੀ ਨਾਲ ਲਿਬੜੀ ਰਹਿੰਦੀ ਹੈ, ਉਸਦੀ ਮਿਸਾਲ ਸਤਿਗੁਰੂ ਫਰਮਾਨ ਕਰਦੇ, ਕਾਗ ਵਤਨ ਜੋ ਕਾਗ ਦੀ ਜੋ ਚੁੰਝ ਹੈ, ਬਿਸ਼ਟਾ ਮੈਂ ਵਾਸ, ਜਿਵੇਂ ਉਹ ਹਮੇਸ਼ਾ ਗੰਦਗੀ ਵਿੱਚ ਉਸਦੀ ਚੁੰਝ ਰਹਿੰਦੀ ਹੈ, ਇਸੇ ਤਰ੍ਹਾਂ ਪਰਮੇਸ਼ਰ ਤੋਂ ਟੁੱਟੇ ਹੋਏ ਜੋ ਮਨੁੱਖ ਹਨ, ਉਹ ਹਮੇਸ਼ਾ ਨਿੰਦਿਆ ਦੀ, ਈਰਖਾ ਦੀ, ਵੈਰ ਵਿਰੋਧ ਦੀ, ਨਫ਼ਰਤ ਦੀ, ਇਹ ਜਿਤਨੀ ਫਿਰਕਾ ਪ੍ਰਸਤੀ ਦੀ ਜੋ ਮਨੁੱਖ ਜਾਤੀ ਨੂੰ ਇਹ ਤੈਸ਼ ਨੈਸ਼ ਕਰਨ ਵਾਲੀ ਬਿਰਤੀ ਹੈ, ਇਸੇ ਵਿੱਚ ਹਮੇਸ਼ਾ ਉਹ ਗਲਤਾਨ ਰਹਿੰਦੇ ਹਨ। ਅਗਲੇ ਬੰਦ ਅੰਦਰ ਗੁਰਦੇਵ ਫਰਮਾਨ ਕਰਦੇ ਹਨ, ਬਿਨ ਸਿਮਰਨ ਪਾਏ ਕੂਕਰ ਕਾਮ, ਸਾਕਤ ਬੇਸਵਾ ਪੂਤ ਨਿਣਾਮ। ਗੁਰਦੇਵ ਮਿਸਾਲ ਦਿੰਦੇ ਹਨ ਕਿ ਜਿਵੇਂ ਇੱਕ ਐਸੀ ਵਿਸ਼ਵਾ ਔਰਤ ਹੈ ਜਿਸਦੀ ਕੁੱਖ ਤੋਂ ਬੱਚੇ ਨੇ ਜਨਮ ਲਿਆ, ਉਸ ਬੱਚੇ ਦੇ ਪਿਤਾ ਦਾ ਕਿਸੇ ਨੂੰ ਨਹੀਂ ਪਤਾ ਇਸਦਾ ਪਿਤਾ ਕੌਣ ਹੈ। ਉਸ ਬੱਚੇ ਨੂੰ ਆਪਣੇ ਜੀਵਨ ਅੰਦਰ ਨਮੋਸ਼ੀ ਦਾ ਸਾਹਮਣਾ ਲੱਜਿਤ ਹੋਣਾ ਪੈਂਦਾ ਹੈ, ਉਸਨੂੰ ਵਾਰ ਵਾਰ ਜੀਵਨ ਅੰਦਰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਕਤ ਬੇਸ਼ਵਾ ਪੂਤ ਨਹਿਣਾ, ਕਿਉਂਕਿ ਉਸਦੇ ਪਿਤਾ ਦਾ ਨਾਮ ਕਿਸੇ ਨੂੰ ਪਤਾ ਹੀ ਨਹੀਂ ਹੈ। ਇਸ ਸਤਿਗੁਰੂ ਪਾਤਸ਼ਾਹ ਮਿਸਾਲ ਦੇ ਕੇ ਸਾਨੂੰ ਸਮਝਾਉਂਦੇ ਹਨ, ਬਿਨ ਸਿਮਰਨ ਪੈ ਕੂਕਰ ਕਾਮ। ਇਸੇ ਤਰ੍ਹਾਂ ਜੋ ਸਿਮਰਨ 'ਤੇ ਟੁੱਟੀਆਂ ਹੋਈਆਂ ਰੂਹਾਂ ਹਨ, ਉਹਨਾਂ ਦੇ ਜੀਵਨ ਅੰਦਰ ਜਿਤਨੇ ਕੀਤੇ ਹੋਏ ਕਰਮ ਹਨ, ਉਹਨਾਂ ਦੇ ਰਾਹੀਂ ਉਹਨਾਂ ਨੂੰ ਜੀਵਨ ਅੰਦਰ ਨਮੋਸ਼ੀ ਦਾ, ਉਹਨਾਂ ਨੂੰ ਫਿਟਕਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਨੂੰ ਲੱਜਿਤ ਹੋਣਾ ਪੈਂਦਾ ਹੈ। ਜਿਵੇਂ ਇੱਕ ਬੇਸ਼ਵਾ ਦੇ ਪੁੱਤਰ ਨੂੰ ਵਾਰ ਵਾਰ ਸਮਾਜ ਅੰਦਰ ਲੱਜਿਤ ਹੋਣਾ ਪੈਂਦਾ ਹੈ। ਬਿਨ ਸਿਮਰਨ ਜੈਸੇ ਸਿੰਘ ਛਤਾਰਾ, ਬੋਲੇ ਕੂਰ ਸਾਕਤ ਮੁਖ ਕਾਰਾ। ਜੋ ਸਾਕਤ ਮਨੁੱਖ ਹਨ, ਟੁੱਟੇ ਹੋਏ ਮਨੁੱਖ ਹਨ, ਜੋ ਪਰਮੇਸ਼ਰ ਦੀ ਯਾਦ ਤੋਂ ਖੁੰਝੇ ਹੋਏ ਮਨੁੱਖ ਹਨ, ਉਹ ਜੀਵਨ ਅੰਦਰ ਹਮੇਸ਼ਾ ਉਹ ਝੂਠ ਬੋਲਦੇ ਹਨ, ਉਹ ਕੂੜ ਦੇ ਰਾਹ 'ਤੇ ਚੱਲਦੇ ਹਨ। ਬੋਲੇ ਕੂੜ ਸਾਕਤ ਮੁੱਖ ਕਾਰਾ, ਅਤੇ ਕੂੜ ਬੋਲ ਰਾਹੀਂ ਵਾਰ ਵਾਰ ਉਹਨਾਂ ਨੂੰ ਜੀਵਨ ਅੰਦਰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਨੂੰ ਵਾਰ ਵਾਰ ਸ਼ਰਮਸਾਰ ਹੋਣਾ ਪੈਂਦਾ ਹੈ, ਤੋ ਐਸਾ ਜੀਵਨ ਉਹਨਾਂ ਬਣ ਜਾਂਦਾ ਹੈ। ਬਿਨ ਸਿਮਰਨ ਜੈਸੇ ਸਿੰਘ ਛਤਾਰਾ, ਉਹਨਾਂ ਦਾ ਜੀਵਨ ਸੰਸਾਰ ਅੰਦਰ ਕੇਵਲ ਇੱਕ ਪ੍ਰਿਥਵੀ ਉੱਪਰ ਬੋਝ ਬਣ ਕੇ ਰਹਿ ਜਾਂਦਾ ਹੈ। ਜਿਵੇਂ ਛਤਰਾ ਹੈ, ਛਤਰੇ ਦੇ ਸਿਰ ਉੱਪਰ ਵੱਡੇ ਵੱਡੇ ਸਿੰਘ ਹੁੰਦੇ ਹਨ, ਉਹ ਕੇਵਲ ਨਿਰਾ ਉਸ ਵਾਸਤੇ ਬੋਝ ਹੀ ਹਨ।
ਇਸੇ ਤਰ੍ਹਾਂ ਜੋ ਪਰਮਾਤਮਾ ਦੀ ਯਾਦ ਤੋਂ ਖੁੰਝੇ ਹੋਏ ਜੀਵਨ ਜੋ ਪਰਮੇਸ਼ਰ ਦੇ ਤੋਂ ਟੁੱਟੇ ਹਨ, ਉਹਨਾਂ ਦਾ ਪ੍ਰਿਥਵੀ ਉੱਪਰ ਨਿਰਾ ਇੱਕ ਬੋਝ ਹੀ ਹੈ, ਉਹ ਕਿਸੇ ਦੇ ਕੰਮ ਆਉਣ ਵਾਲੇ ਨਹੀਂ ਹਨ। ਬਿਨ ਸਿਮਰਨ ਗਰਦਵ ਕੇ ਨਿਆਏ ਸਾਕਤ ਥਾਨ ਪ੍ਰਿਸ਼ਟ ਫਿਰਾਏ। ਅਗਲੇ ਬੰਦ ਅੰਦਰ ਸਤਿਗੁਰ ਇਹ ਮਿਸਾਲ ਦਿੰਦੇ ਹਨ ਕਿ ਪਰਮਾਤਮਾ ਤੋਂ ਟੁੱਟੀਆਂ ਹੋਈਆਂ ਜੋ ਰੂਹਾਂ ਹਨ, ਜੋ ਪਰਮੇਸ਼ਰ ਤੋਂ ਬੇਮੁੱਖ ਮਨੁੱਖ ਹਨ, ਜੋ ਅਕਾਲ ਪੁਰਖ ਵਾਹਿਗੁਰੂ ਤੋਂ ਟੁੱਟੇ ਹੋਏ ਜੀਵ ਹਨ, ਉਹਨਾਂ ਦਾ ਜੀਵਨ ਇੱਕ ਗਧੇ ਦੀ ਨਿਆਈ ਹੁੰਦਾ ਹੈ। ਬਿਨ ਸਿਮਰਨ ਗਰਦਵ ਕੀ ਨਿਆਈ, ਇਹ ਗਧੇ ਦੀ ਨਿਆਈ, ਖੋਤੇ ਦੀ ਨਿਆਈ, ਉਹਨਾਂ ਦਾ ਜੀਵਨ ਬਣਿਆ ਰਹਿੰਦਾ ਹੈ। ਸਾਕਤ ਥਾਨ ਪ੍ਰਿਸ਼ਟ ਫਿਰਾਈ, ਜਿਵੇਂ ਇੱਕ ਖੋਤਾ ਹੈ ਉਸਨੂੰ ਜੇਕਰ ਮਰਜ਼ੀ ਵਧੀਆ ਸਾਬਣ ਰਾਹੀਂ ਇਸ਼ਨਾਨ ਵੀ ਕੀਤਾ ਕਰਵਾਇਆ ਜਾਏ, ਲੇਕਿਨ ਫਿਰ ਉਹ ਜਾ ਕੇ ਮਿੱਟੀ ਵਿੱਚ, ਉਹ ਰਾਖ ਵਿੱਚ ਉਹ ਆਪਣਾ ਤਨ ਬਦਨ ਸਾਰਾ ਗੰਧਲਾ ਕਰ ਦਿੰਦਾ ਹੈ। ਇਸੇ ਤਰ੍ਹਾਂ ਜੋ ਪਰਮਾਤਮਾ ਦੀ ਯਾਦ ਤੋਂ ਖੁੰਝੇ ਹੋਏ ਜੀਵਨ, ਉਹ ਧਾਰਮਿਕ ਲਿਬਾਸ, ਧਾਰਮਿਕ ਪਹਿਰਾਵਾ ਧਾਰਮਿਕ ਕਰਨ ਦੇ ਬਾਵਜੂਦ ਵੀ ਉਹ ਹਮੇਸ਼ਾ ਵਿਕਾਰਾਂ ਦੀ ਗੰਦਗੀ ਵਿੱਚ ਹੀ ਉਹਨਾਂ ਦਾ ਜੀਵਨ ਉਹ ਹਮੇਸ਼ਾ ਲਿਬੜਿਆ ਰਹਿੰਦਾ ਹੈ। ਬਿਨ ਸਿਮਰਨ ਕੂਕਰ ਹਰਕਾਇਆ ਸਾਕਤ ਲੋਭੀ ਬੰਦ ਨਾ ਪਾਇਆ। ਐਸੇ ਸਾਕਤ ਜੀਵ, ਪਰਮੇਸ਼ਰ ਦੀ ਯਾਦ ਤੋਂ ਟੁੱਟੇ ਹੋਏ ਜੋ ਜੀਵ ਹਨ, ਉਹਨਾਂ ਦੇ ਜੀਵਨ ਅੰਦਰ ਇਤਨਾ ਲੋਭ ਬਿਰਤੀ ਬਣ ਜਾਂਦੀ ਹੈ, ਹਮੇਸ਼ਾ ਲੋਭੀ ਬਿਰਤੀ ਦੇ ਸ਼ਿਕਾਰ ਲਾਲਚੀ ਰਹਿੰਦੇ ਹਨ। ਉਹ ਹਮੇਸ਼ਾ ਲਾਲਚ ਦੇ ਕਾਰਨ ਉਹ ਜਿਵੇਂ ਕੁੱਤਾ ਹੈ, ਉਹ ਦਰ ਦਰ 'ਤੇ ਭਟਕਦਾ ਰਹਿੰਦਾ ਹੈ। ਕੁੱਤਾ ਇੱਕ ਐਸਾ ਜੀਵ ਹੈ, ਹਮੇਸ਼ਾ ਗੰਦਗੀ ਵੀ ਮੂੰਹ ਮਾਰਦਾ ਹੈ ਅਤੇ ਇਸਦੇ ਜੀਵਨ ਅੰਦਰ ਹਮੇਸ਼ਾ ਭਟਕਣ ਰਹਿੰਦੀ ਹੈ। ਇਸ ਦੀ ਮਿਸਾਲ ਦੇ ਕੇ ਸਤਿਗੁਰੂ ਫਰਮਾਨ ਕਰਦੇ ਹਨ, ਬਿਨ ਸਿਮਰਨ ਕੂਕਰ ਹਰਕਾਇਆ। ਜਿਵੇਂ ਹੋਵੇ ਕੁੱਤਾ ਤਾਂ ਉਸਨੂੰ ਲੱਗ ਜਾਏ ਹਲਕ ਬਿਮਾਰੀ, ਇਸੇ ਤਰ੍ਹਾਂ ਹੋਏ ਮਨੁੱਖ ਉਸਨੂੰ ਲੋਭ ਦੀ ਇਹ ਬਿਮਾਰੀ ਲੱਗ ਜਾਵੇ, ਲਾਲਚ ਦੀ ਬਿਮਾਰੀ, ਤਾਂ ਫਿਰ ਜਿਵੇਂ ਇੱਕ ਹਲਕਾਇਆ ਹੋਇਆ ਕੁੱਤਾ ਆਪਣੇ ਮਾਲਕ ਨੂੰ ਵੀ ਕੱਟ ਦਿੰਦਾ ਹੈ। ਇਸੇ ਤਰ੍ਹਾਂ ਲੋਭ ਬਿਰਤੀ ਵਾਲਾ ਜੋ ਪਰਮੇਸ਼ਰ ਤੋਂ ਟੁੱਟਿਆ ਹੋਇਆ ਮਨੁੱਖ ਹੈ, ਉਹ ਆਪਣੇ ਸੱਜਣਾ ਮਿੱਤਰਾਂ ਨੂੰ ਵੀ, ਆਪਣੇ ਸਾਕ ਸੰਬੰਧੀਆਂ ਨੂੰ ਵੀ, ਆਪਣਿਆਂ ਨੂੰ ਵੀ ਉਹ ਐਵੇਂ ਦੱਸ ਦਿੰਦਾ ਹੈ ਜਿਵੇਂ ਇੱਕ ਹਲਕਾਇਆ ਹੋਇਆ ਕੁੱਤਾ ਆਪਣੇ ਮਾਲਕ ਨੂੰ ਵੀ ਉਹ ਕੱਟ ਦਿੰਦਾ ਹੈ। ਸਤਿਗੁਰੂ ਅੱਗੇ ਫਰਮਾਨ ਕਰਦੇ ਹਨ, ਬਿਨ ਸਿਮਰਨ ਹੈ ਆਤਮ ਕਾਤੇ ਸਾਕਤ ਨੀਚ ਤਿਸ ਕੁੱਲ ਨਹੀਂ ਜਾਤੇ। ਜੋ ਪਰਮੇਸ਼ਰ ਦੀ ਯਾਦ ਤੋਂ ਖੁੰਝੇ ਹੋਏ ਮਨੁੱਖ ਹਨ, ਜੋ ਅਕਾਲ ਪੁਰਖ ਵਾਹਿਗੁਰੂ ਦੀ ਸਿਮਰਨ ਬੰਦਗੀ ਤੋਂ ਵਾਂਝੇ ਮਨੁੱਖ ਹਨ, ਉਹ ਮਾਣੋ ਆਪਣੇ ਆਤਮਾ ਦਾ ਘਾਤ ਕਰਨ ਵਾਲੇ ਹਨ। ਉਹ ਮਾਣੋ ਸੁਸਾਈਡਲ ਜੀਵਨ ਬਣ ਜਾਂਦਾ ਹੈ ਉਹਨਾਂ ਦਾ, ਉਹ ਆਤਮਕ ਤੋਰੇ ਉਹ ਮਰੇ ਰਹਿੰਦੇ ਹਨ। ਉਹ ਜੀਵਨ ਅੰਦਰ ਆਤਮ ਘਾਤ ਕਰਨ ਵਾਲੇ ਸਾਕਤ ਨੀਚ ਤਿਸ ਕੁੱਲ ਨਹੀਂ ਜਾਤੀ, ਉਹ ਚਾਹੇ ਉੱਚੀ ਕੁੱਲ ਦੇ ਹੋਣ, ਸੰਸਾਰ ਕਹੀ ਜਾਂਦੀ ਉੱਚੀ ਜ਼ਾਤ ਦੇ ਹਨ, ਲੇਕਿਨ ਜੋ ਸਿਮਰਨ ਵਾਂਝ ਤੋਂ ਵਾਂਝੇ ਮਨੁੱਖ ਹਨ, ਸਾਕਤ ਨੀਚ, ਉਹਨਾਂ ਦੇ ਕਰਮ ਹਮੇਸ਼ਾ ਨੀਚ ਰਹਿੰਦੇ ਹਨ। ਜੋ ਕਰਮ ਨੀਚ ਕਰਦੇ ਹਨ, ਉਹ ਗੁਰੂ ਨਾਨਕ ਦੇ ਘਰ ਅੰਦਰ ਉਹਨਾਂ ਨੂੰ ਨੀਚ ਕਿਹਾ ਜਾਂਦਾ ਹੈ। ਖਸਮ ਵਿਸਾਰਾਂ ਤੇ ਕਮਜ਼ਾਤ ਨਾਨਕ ਨਾਵੈ ਬਾਸ਼ਨਾਤ। ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ ਹਨ, ਜੋ ਆਪਣੇ ਮਾਲਕ ਖਸਮ ਨੂੰ ਵਿਸਾਰ ਦਿੰਦੇ ਹਨ, ਉਸਦੀ ਯਾਦ ਤੋਂ ਖੁੱਝ ਜਾਂਦੇ ਹਨ, ਉਹ ਹਮੇਸ਼ਾ ਨੀਚ ਜ਼ਾਤ ਹਨ, ਉਹ ਮਾੜੇ ਕਰਮ ਕਰਦੇ ਹਨ। ਨਾਨਕ ਨਾਵੈ ਬਾਸ਼ਨਾਤ, ਪਰਮੇਸ਼ਰ ਦੀ ਯਾਦ ਤੋਂ ਬਿਨਾਂ ਜਿੱਤੇ ਵੀ ਸੰਸਾਰ ਦੇ ਮਨੁੱਖ ਹਨ, ਚਾਹੇ ਕੋਈ ਉੱਚੀ ਕੁੱਲ ਦਾ ਹੈ, ਕਿਸੇ ਕਹੀ ਜਾਂਦੀ ਉੱਚੀ ਜ਼ਾਤ ਹੈ, ਉਹ ਸਾਰੇ ਹੀ ਨੀਚ ਜ਼ਾਤ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਸੱਵਰ ਕੀਤੇ ਹਨ। ਅੰਤਲੇ ਬੰਦ ਅੰਦਰ ਗੁਰਦੇਵ ਫਰਮਾਨ ਕਰਦੇ ਹਨ, ਜਿਸ ਭਇਆ ਕਿਰਪਾਲ ਤਿਸ ਸਤ ਸੰਗ ਮਿਲਾਇਆ, ਕਹੋ ਨਾਨਕ ਗੁਰ ਜਗਤ ਤਰਾਇਆ। ਇਹ ਸੰਸਾਰ ਮਾਨੋ ਬਹੁਤ ਇੱਕ ਭਿਆਨਕ ਵਿਕਾਰਾਂ ਦਾ ਸਾਗਰ ਹੈ। ਇਸ ਸੰਸਾਰ ਸਾਗਰ ਤੋਂ ਤਰਨਾ ਬਹੁਤ ਹੀ ਮਾਨੋ ਅਸੰਭਵ ਹੈ, ਜਿਵੇਂ ਕਿਸੇ ਸੰਸਾਰਕ ਸਮੁੰਦਰ ਤੋਂ ਕੋਈ ਤਾਰੂ ਤਰ ਕੇ ਨਹੀਂ ਜਾ ਸਕਦਾ। ਲੋੜ ਹੈ ਜਹਾਜ਼ ਦੀ, ਲੋੜ ਹੈ ਕਿਸ਼ਤੀ ਦੀ। ਇਸੇ ਤਰ੍ਹਾਂ ਸਤਿਗੁਰੂ ਫਰਮਾਨ ਕਰਦੇ ਹਨ, ਜਿਸ ਭਇਆ ਕਿਰਪਾਲ ਦੀ ਸਤਸੰਗ ਮਿਲਾਇਆ, ਜਿਸ ਉੱਪਰ ਉਹ ਪਰਮਾਤਮਾ, ਉਹ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰਦਾ ਹੈ, ਮਿਹਰਾਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਉਸ ਨੂੰ ਫਿਰ ਆਪਣੀ ਸੰਗਤ ਵਿੱਚ ਲੈ ਜਾਂਦਾ ਹੈ, ਉਸਨੂੰ ਪ੍ਰੇਰਨਾ ਬਖਸ਼ਿਸ਼ ਕਰਦਾ ਹੈ, ਉਸਦੇ ਜੀਵਨ ਉਤਸ਼ਾਹ ਬਖਸ਼ਿਸ਼ ਕਰਦਾ ਹੈ, ਉਹ ਫਿਰ ਗੁਰੂ ਕੀ ਸੰਗਤ ਅੰਦਰ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ। ਸਤਸੰਗਤ ਕੈਸੀ ਜਾਣਿਆ ਜਿੱਥੇ ਏਕੋ ਨਾਮ ਵਿਖਾਣੀਐ, ਜਿਸ ਇਕੱਠ ਵਿੱਚ ਉਸ ਪ੍ਰਭੂ ਪਰਮੇਸ਼ਰ ਦੀ ਯਾਦ ਦੀ ਸਿਖਲਾਈ ਦਿੱਤੀ ਜਾਂਦੀ ਹੈ। ਸਤਸੰਗਤ ਸਤਿਗੁਰ ਚਟਸਾਲ ਹੈ ਜਿਤ ਹਰ ਗੁਣ ਸਿੱਖਾ, ਜਿੱਥੇ ਹਰੀ ਪ੍ਰਭੂ ਪਰਮੇਸ਼ਰ ਦੇ ਗੁਣਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ।
जिन्हां उपर वह मालक रहमत करता है, बख्शिश करता है, वह फिर सत्संगत विच उदम करके पहुँचते हैं। कहो नानक गुर जगत राया, फिर उन्हां सत्संगियां उपर गुरु प्रसाद वरतांदा है, गुरु कृपा करता है, गुरु कृपा राही परमेश्वर दे बख्शे हुए उस बख्शिश राही उदम करके जो संगत जी पहुँचते हैं, गुरु उन्हां दी बांह पकड़ के, बांह पकड़ गुरु काढ़िया सोई उतरिया पार, उस संसार दे विकारां दे सागर तो ओ पार निकल जाते हैं, उन्हां दा जीवन सुरखरू हो जाता है। सिमरन पति जो भगत रविदास जी ने सानू बचन सरवण करवाए हैं, वह बड़े ही काम दे कमाल दे बचन हैं। आओ उन्हां नू विचार के देखिए, इस सिमरन की जेकर इतनी महानता है, इतनी विशेषता है, तो भगत रविदास जी सिमरन कैसा करते सन, उन्होंने अपने जीवन अंदर कैसा धारण किया सिमरन, वो याद नाल किवें जुड़े सन, उन्हां दा ये पावन बचन असी विचारन ते समझन दा यतन करिए। भगत रविदास जी बचन करते हैं, चित सिमरन करो, मैं उस परमेश्वर की याद नू अपने हिरदे विच टिका के रखता हाँ, नैन अविलोकनो, उस परमेश्वर नू जर्रे जर्रे विच अपनी अखां राही उसके दर्शन दीदारे करता हाँ, सरवण सुजस बाणी पूर राखो, अपने कन्ना राही उस परमात्मा दे प्यारे मिठे बोल गुरबाणी ए भजन अपने कन्ना राही परो के रखता हाँ, मन सो मधुकर करूँ, अपने मन नू अपने हिरदे नू एक पवरा बना के परमात्मा दे चरना कमलों नाल चरण हिरदे तरो, उस परमात्मा दे चरना कमलों नाल मैं जोड़ के रखता हाँ, मन सो मधुकर करो, चरण हिरदे तरो, रसन अमृत राम नाम पाखो, अते अपनी रसना राही अपनी जबान राही किरत विरत कर दिया होया, हाथ पाऊ कर काम सब जीत नरंजन नाल, रसन अमृत राम नाम पाखो, उस रमे हुए परमेश्वर का जो नाम है उसकी अपनी जबान राही मैं किरत विरत कर दिया होया, उसकी याद नाल जुड़िया रहा हाँ, मेरी प्रीत गोबिंद सिंह जिन कटै, मैं फिक्रमंद रहा हाँ कि मेरी उस परमेश्वर नाल जो प्यार दी डोरी है एक किदे इस विच कमी ना आ जावे, मेरी प्रीत गोबिंद सिंह जिन कट है मैं तो मोल महंगी ले जी सटै, मैं अपना आपा समर्पित करके अपनी जिंद परमात्मा नु सपुर करके ये प्रेमा भक्ति दी दात उस परमेश्वर तो प्राप्त कीती है। कह रविदास एक बिनती हरसों, अंतली पंक्ति अंदर भगत रविदास जी बचन करते हैं कि रविदास यह बेनती करता उस हरी प्रभु परमेश्वर के चरणों में, कह रविदास एक बेनती हरसों, पैज राखो राजा राम मोरी, हे मेरे परमेश्वर सारे संसार दे राजे, हे रमे हुए परमेश्वर, दास रविदास तुहाडे चरणों में बेनती करता है, मनुखा जन्म अंदर मेरी लाज पत रख लो, अपने नाम नाल जोड़ के रखो, अपने अपनी याद नाल जोड़ के रखो, सतगुरु पातशाह ये जो बचन गुरबाणी दे असा इस अष्टपदी दे मुख विचार राही सरवण किए हैं, तो ये जो सिमरन की दात है ये अपने यत्न राही प्राप्त नहीं हो सकती। सतगुरु फरमान करते हैं कि बाकी संसार दी सारियां वस्तुआं यतन राही शायद प्राप्त हो सकन, लेकिन इस मालक का याद सिमरन मालक की बख्शिश राही प्राप्त होती है। नच दुर्लभंग धन रूप रूपंग, नच दुर्लभंग स्वर्ग स्वर्ग राजना, स्वर्ग का राज प्राप्त करना, सुंदरता प्राप्त करनी, धन दौलत प्राप्त करना, यह कोई असंभव नहीं है। नच दुर्लभंग भोजनंग बिंजनंग, नच दुर्लभंग स्वच्छ अमरै, ये स्वादिष्ट भोजन मसालेदार पदार्थ ये प्राप्त करने इन्हों का सेवन करना यह कोई असंभव नहीं है। सुंदर महंगे कीमती वस्त्र प्राप्त करने ये कोई असंभव कठिन नहीं है। इसे तरह सतगुरु फरमान कर दिए हैं, नच दुर्लभंग सुत मित्र प्रात बांधव, नच दुर्लभंग बनिता बलासा, इस संसार अंदर पुत्र स्त्री इस संबंधी ए मित्र अते संसार अंदर ए धन दौलत ए अपनी पत्नी का प्यारा ए लाड़ प्यार ये सारा प्राप्त करना ये कोई असंभव नहीं है। नच दुर्लभंग विद्या पर बिन, ये विद्या की प्राप्ति करनी, अपने मन नू सुचेत कर लेना, तीखण बुद्धि प्राप्त कर लेनी, ये भी कोई असंभव नहीं है। नच दुर्लभंग चतुर चंचल है, अते इस विद्या राही इस ज्ञान ही चातुर बन जाना, चंचल विधि का धारण हो जाना, यह भी असंभव नहीं है। दुर्लभंग एक भगवान नाम है, जेकर कठिन है प्राप्त करना मुश्किल है, वो एक भगवान परमेश्वर की याद है। दुर्लभंग एक
दुर्लभ अंग एक भगवान नाम है, नानक लभदंग सात संग कृपा प्रभंग, लभदन लभन का टिकाणा वह गुरु की संगत है। जिस संगत में परमेश्वर की याद, परमेश्वर के भजन, प्यार दे, प्रेम के गीत गाए जान, ऐसी संगत में बैठ के इस सिमरन की दात की प्राप्ति होती है। होर कोई सत्संग जी टिकाना नहीं है। इसलिए आओ सारे यत्न करिए, जिथे धन गुरु अर्जन देव पातशाह जी ने सिमरन की ये महत्ता दृढ़ करवाद्या ये बचन किए हैं, एक निमक जो सिमरन में जिया कोट दिनस लाख सदा स्थिर दिया अडोल आत्मक स्थिर अवस्था बन जाती है। असी भी अमृत वेले की संभाल करिए, बाणी पढ़िए, बाणी विचारीए, बाणी के उपदेश जीवन अंदर अपनाइए, धारण करिए, ताकि सानू ऐसा जीवन अंदर सुभाग प्राप्त हो जाए कि मालक के अमोलक नाम की दात सानू ही प्राप्त हो जाए। दास वालों हुई बेअंत भुलां चुकां खिमा करियां, प्रेम सहित फतेह नाल सांझ पाओ जी। वाहिगुरु जी का खालसा, वाहिगुरु जी की फतेह।